वाहे गुरु जी जी पहला मरण कबूल जीवन की षड्यास हो सबना की रेणुका तो आओ हमारे पास कबीर ऐसी है परी मन को भावत कीन ऐसी है परी मन को भावत कीन मरने ते क्या डरपना मरने ते क्या डरपना जब हाथ सिंधौरा लीना आनंद गुण निधान गुरु गरीबन बाज गरीबन बाज गरीबन बाज राग बसंत महला पंजवा हिंडोल तेरिया भगता कौ बलिहारा तेरिया भगता कौ बलिहारा तेरिया भगता कौ बलिहारा तेरिया भगता कौ बलिहारा थान सुहावा सदा प्रभ तेरा थान सुहावा सदा प्रभ तेरा रंग तेरे अपारा तेरिया भगता कौ बलिहारा तेरिया भगता कौ बलिहारा तेरी कुदरत कुदरत तू है जान है तेरी कुदरत तू है जान है तेरी कुदरत तू तेरी कुदरत तू है जान है और ना जाने दूजा और ना दूजा जाने और ना दूजा जाने
जिसनो कृपा कर है मेरे प्यारे जिसनो कृपा कर है मेरे प्यारे सोई तुझे पछाने सोई तुझे पछाने सोई तुझे पछाने तेरे आ भगता कौ बलहारा तेरे आ भगता कौ बलहारा थान सुहा सदा प्रभ तेरा थान सुहावा सदा प्रभ तेरा रंग तेरे अपारा तेरे आ भगता कौ बलहारा तेरे आ भगता कौ बलहारा तेरी सेवा तुझते होवे तेरी सेवा तुझते होवे और ना दूजा करता दूजा करता और ना दूजा करता भगत तेरा सोई तुद भावे जिसनो तू रंग धरता तू वड दाता तू वड दाना तू वड दाता तू वड दाना तू वड दाता तू वड तू वड दाता तू वड दाना और नहीं को दूजा तू समरथ स्वामी प्रभ मेरा तू समरथ स्वामी मेरा हाँ क्या जाना तेरी पूजा हाँ क्या जाना तेरी पूजा हाँ क्या जाना जाना तेरी पूजा हाँ क्या साला ही किरमजन हाँ क्या साला ही किरमजन वड़ी तेरी वड़ियाई तेरे गुण बहुते मैं एक ना जानिया मैं मूर्ख
किस दीजै प्रणवत नानक सुन मेरे साहेबा साहेबा प्रणवत नानक सुन मेरे साहेबा साहेबा डुबदा पत्थर लीजै तू वड़दाता तू वड़दाना तू वड़दाता तू वड़दाना और नहीं को दूजा तू समरथ स्वामी मेरा हौ क्या जाना तेरी पूजा हौ क्या जाना तेरी पूजा तेरे आ भगता कौ बलहारा तेरे आ भगता कौ बलहारा तेरे आ भगता कौ बलहारा थान सुहावा सदा प्रभ तेरा थान सुहावा सदा प्रभ तेरा रंग तेरे अपारा तेरे आ भगता कौ बलहारा तेरे आ भगता कौ बलहारा तेरे आ भगता तेरा महल अगोचर मेरे प्यारे बिखम तेरा है भाणा बिखम तेरा है भाणा तेरा तेरा भाणा बिखम तेरा है भाणा तेरा महल अगोचर मेरे प्यारे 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 बिकम तेरा है भाणा सतगुर की सेवा गाखड़ी सिर दी जय आप गवाए सिर दी जय आप गवाए तेरा महल अगोचर मेरे प्यारे तेरा महल अगोचर मेरे प्यारे बिखम तेरा है पाणा बिखम तेरा है पाणा कहो नानक टह पया दोबारे कहो नानक टह पया
चले वो मुगद अजाना। रख ले वो मुगद अजाना, रख ले वो मुगद अजाना, तेरिया भगतां को बलहारा, तेरिया भगतां को बलहारा, तेरिया भगतां को बलहारा, थान सुहावा सदा प्रभ तेरा, थान सुहावा सदा प्रभ तेरा, रंग तेरे अपारा, तेरिया भगतां को बलहारा, तेरिया भगतां, तेरिया भगतां को बलहारा, तेरिया भगतां को बलहारा, तेरिया भगतां को बलहारा। परम सम्मान योग हजूर सच्चे पातशाह धन गुरु ग्रंथ साहिब महाराज जी की पावन मुबारक गोद अंदर जुड़ बैठे गुरु प्यारे गुरु सवारे सत्संगी जनों, वडभागे हो जो अपने पंथ दे महान शहीद छोटे साहिबजादियां दी याद अंदर जुड़ बैठे हो। और बहुता समा भी नहीं है, विचार आप जी ने पंथ दे महान विद्वान ज्ञानी बलदेव सिंह जी पौंटा साहिब वालियां पासों सरवण कीते हन। कुछ क मिनट दी विचार आप जी दे सन्मुख रखनी है, एकाग्रता नूं बना के रखण दा जतन करना। गुरबाणी दी विचार, गुरमत दी विचार ये कोई जरूरी नहीं है कि कई बार यो हुंदा है कि फलाना प्रचारक गल करता है तो वह संगत रवा देता है, जां फलाना कोई रागी ढाडी गल करता है तो संगत हसदी है। गल हसण जां रवाउण दी नहीं, गल समझण अते समझाउण दी है। असी गुरु कोल बह के उस सिद्धांत नूं समझना है, जिस सिद्धांत ते चलदियां उन्हां ने शहादतां दित्तियां ने, जिस नूं तुसीं हुणे सरवण कीता है, तेरा महल अगोसर मेरे प्यारे बिखम तेरा है भाणा, जिस नूं साहिबां ने इउं भी आख्या है, सतगुरु की सेवा गाखड़ी सिर दीजै आप गवाए, जिसनों इउं भी आख्या है गुरु नानक साहिब महाराज जिया ने, पहला मरण कबूल जीवन की छड आस, शरीर दे मरण की गल बाद विच साहिब पातशाह जी कहिंदे अंदर दे हंकार, अंदर दी हौमे, अंदर दी मैं दा मरना जड़ा है ये पहला है, ये पहला है। इस करके गुरु प्यारेओ साहबां दा जो बचन तुसां सरवण कीता है, मैं उहदे नाल लगदी विचार आप जी दे नाल सांझी करनी है। साहिब पातशाह जी कहिंदे तेरिया भगतां कौ बलिहारा,
ਥਾਨ ਸੁਹਾਵਾ ਸਦਾ ਪ੍ਰਭ ਤੇਰਾ ਰੰਗ ਤੇਰੇ ਅਪਾਰਾ। ਇਹ ਮਾਲਕ ਦੇ ਰੰਗ ਸੀ ਨਾ ਵੀ ਸੱਚ 'ਤੇ ਚੱਲਣ ਵਾਲਿਆਂ ਨੂੰ ਇੰਨੇ ਤਸੀਹੇ, ਇੰਨੇ ਕਸ਼ਟ ਔਰ ਇੰਨੇ ਕਰੜੇ ਮਾਰਗ ਦੇ ਵਿੱਚੋਂ ਲੰਘਣਾ ਪਿਆ। ਪਰ ਜਦੋਂ ਅਸੀਂ ਪ੍ਰਕਿਰਤੀ ਨੂੰ, ਕੁਦਰਤ ਨੂੰ ਵੇਖਦੇ ਹਾਂ ਤੇ ਭਾਈ ਗੁਰਦਾਸ ਜੀ ਕੁਦਰਤ ਨੂੰ ਵੇਖ ਕੇ ਇੱਕ ਗੱਲ ਕਹਿੰਦੇ ਨੇ, ਕਹਿਣ ਲੱਗੇ ਵੀ ਕਣਕ ਦੇ ਨਾਲ, ਫਸਲ ਦੇ ਨਾਲ ਗੱਲ ਕਰਦੇ ਨੇ, ਬੜੇ ਦੁੱਖ ਸਹਾਰ ਕੇ ਜੋ ਪ੍ਰਸ਼ਾਦਾ ਪਾਣੀ ਅਸੀਂ ਛਕਦੇ ਹਾਂ, ਜਿਹਦੀ ਰੋਟੀ ਤਿਆਰ ਹੁੰਦੀ ਹੈ, ਉਹ ਕਣਕ ਕਿੱਥੋਂ ਪੈਦਾ ਹੋਈ, ਕਿਵੇਂ ਮਿੱਟੀ ਵਿੱਚ ਮਿਲ ਗਈ, ਆਪਾਂ ਗਵਾ ਲਿਆ, ਫਿਰ ਉਹ ਪੱਕ ਗਈ ਫਸਲ, ਉਹਨੂੰ ਵੱਢਿਆ ਗਿਆ, ਚੰਬਿਆ ਗਿਆ, ਝਾੜਿਆ ਗਿਆ, ਫਿਰ ਚੱਕੀ ਦੇ ਵਿੱਚ ਪੀਸਿਆ ਗਿਆ, ਫਿਰ ਉਹ ਸਾਡੀ ਖੁਰਾਕ ਬਣੀ। ਕਪਾਹ ਨੂੰ ਤੱਕਦੇ ਨੇ, ਕੱਪੜੇ ਨੂੰ ਤੱਕਦੇ ਨੇ, ਕਹਿਣ ਲੱਗੇ ਇਹ ਕੱਪੜਾ ਸੰਸਾਰ ਦੀ ਇੱਜ਼ਤ ਆਵਰੂ ਢੱਕਣ ਦੇ ਕੰਮ ਆਉਂਦਾ ਹੈ। ਪਰ ਜਦੋਂ ਇਸ ਸਾਰੇ ਹੀ ਨਿਯਮ ਨੂੰ ਵੇਖਦੇ ਹੈ ਵੀ ਇਹ ਕੱਪੜਾ ਪਹਿਲਾਂ ਕੀ ਸੀ, ਕਿੱਥੋਂ ਤਰਿਆ, ਕਿੱਥੋਂ ਤੁਰਿਆ, ਕਿਵੇਂ ਬੀਜਿਆ ਗਿਆ, ਕਿਵੇਂ ਰੂੰ ਬਣਿਆ, ਤੋੜਿਆ ਗਿਆ, ਝੰਬਿਆ ਗਿਆ, ਫਿਰ ਇਹਨੂੰ ਸੂਤ ਕੱਤਿਆ ਗਿਆ, ਫਿਰ ਇਹ ਬੁਣਿਆ ਗਿਆ, ਇਹਨੂੰ ਰੰਗ ਚੜ੍ਹਿਆ ਗਿਆ, ਫਿਰ ਜਾ ਕੇ ਇਹ ਕੱਪੜਾ ਬਣਿਆ। ਸਿੱਖ ਦਾ ਜੀਵਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਸਿੱਖ ਦਾ ਜੀਵਨ, ਸਾਹਿਬਜ਼ਾਦਿਆਂ ਦਾ ਇਤਿਹਾਸ ਆਪ ਜੀ ਨੇ ਪਹਿਲਾਂ ਵੀ ਬਹੁਤ ਵਾਰੀ ਸਰਵਣ ਕੀਤਾ ਹੈ, ਮੈਂ ਵੀ ਇਸੇ ਸਥਾਨ 'ਤੇ ਆਪ ਜੀ ਨਾਲ ਬੜੀ ਵਾਰੀ ਸਾਂਝ ਪਾ ਚੁੱਕਾ ਹਾਂ, ਔਰ ਮੇਰੇ ਤੋਂ ਪਹਿਲਾਂ ਵੀ ਵਿਦਵਾਨ ਆਪ ਜੀ ਦੇ ਨਾਲ ਸਾਂਝ ਪਾ ਚੁੱਕੇ ਨੇ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਗੱਲ ਸਮਝਣ ਅਤੇ ਸਮਝਾਉਣ ਦੀ ਹੈ। ਅਸਲ ਵਿੱਚ ਸਾਡਾ ਗੁਰੂ ਸਾਹਿਬਾਨ, ਗੁਰੂ ਪਿਤਾ ਜੀ ਸਾਨੂੰ ਕੀ ਹੁਕਮ ਕਰ ਰਹੇ ਹੈ ਔਰ ਅਸੀਂ ਕੀ ਕਰ ਰਹੇ ਹਾਂ, ਬਸ ਇਹ ਗੱਲ ਵੇਖਣੀ ਹੈ। ਦੂਜੀ ਗੱਲ ਛੱਡ ਦਈਏ, ਸਾਰੀ ਛੱਡ ਦਈਏ, ਜੋ ਸਾਨੂੰ ਗੁਰੂ ਜੀ ਕਹਿ ਰਹੇ ਨੇ, ਸਾਹਿਬਾਂ ਦਾ ਫਰਮਾਨ ਹੈ, ਗੁਰ ਕਹਿਆ ਸਾਕਾਰ ਕਮਾਵਹੁ, ਜੋ ਬਾਣੀ ਦਾ ਜਾਪ ਅਸੀਂ ਕਰਵਾਉਂਦੇ ਹਾਂ। ਹੁਣੇ ਤੁਰੇ ਆ ਰਹੇ ਸਾਂ ਤੇ ਭਾਈ ਸਾਹਿਬ ਜੀ ਗੱਲ ਕਰ ਰਹੇ ਸੀ, ਮੈਂ ਬਾਹਰ ਸਰਵਣ ਕੀਤੀ ਵੀ ਪ੍ਰਚਾਰ ਬਹੁਤ ਹੋ ਰਿਹਾ ਹੈ, ਤੇ ਬਿਲਕੁਲ ਸੱਚਾਈ ਹੈ, ਪ੍ਰਚਾਰ ਦੇ ਵਿੱਚ ਕੋਈ ਘਾਟ ਨਹੀਂ ਹੈ। ਪਰ ਪਿਆਰਿਓ, ਮੈਂ ਤਾਂ ਇਹ ਗੱਲ ਆਪ ਜੀ ਦੇ ਨਾਲ ਕਰਦਾ ਹਾਂ ਕਿ ਅੱਜ ਇੱਥੇ ਬੈਠੇ ਹਾਂ ਨਾ, ਸਮਝੋ ਵੀ ਸਾਡਾ ਫਰਜ਼ ਹੈ ਵੀ ਜੋ ਕੁਝ ਸੁਣਿਆ ਹੈ ਇਹਨੂੰ ਅਸੀਂ ਆਪਣੇ 'ਤੇ ਲਾਗੂ ਕਰਨਾ ਹੈ, ਭਾਵੇਂ ਥੋੜ੍ਹਾ ਥੋੜ੍ਹਾ ਕਰਕੇ ਕਰ ਲਓ, ਕਿਉਂਕਿ ਕਈ ਵਾਰੀ ਕੋਈ ਕਸ਼ਟ, ਕੋਈ ਦੁੱਖ ਜਿਹੜਾ ਹੈ ਨਾ, ਜੇ ਉਹ ਸਾਲਾਂ ਬੱਧੀ ਪੁਰਾਣਾ ਹੈ ਨਾ, ਤੇ ਉਹਨੂੰ ਖਤਮ ਹੁੰਦਿਆਂ ਵੀ ਟਾਈਮ ਲੱਗਦਾ, ਇੱਕ ਵਾਰੀ ਨਹੀਂ। ਦਵਾਈ ਆਪਾਂ ਸਾਰੀ ਭਾਵੇਂ ਲਿਆ ਕੇ ਘਰੇ ਰੱਖ ਲਈਏ, ਪਰ ਥੋੜ੍ਹੀ ਥੋੜ੍ਹੀ ਖਾਣੀ ਪੈਂਦੀ ਹੈ, ਜਿੰਨੀ ਜਿੰਨੀ ਸਰੀਰ ਝੱਲਦਾ ਹੈ, ਔਰ ਤਿਵੇਂ ਹੌਲੀ ਹੌਲੀ ਦੁੱਖ ਜਿਹੜਾ ਹੈ, ਰੋਗ ਜਿਹੜਾ ਉਹ ਘਟਦਾ ਜਾਂਦਾ ਹੈ। ਸਾਡੇ ਜੀਵਨ ਵਿੱਚ ਵੀ ਸਮਾਜਿਕ ਬੁਰਿਆਈਆਂ ਦੇ ਰੋਗ, ਮਨ ਦੇ ਰੋਗ, ਮਾਨਸਿਕ ਰੋਗ ਬਹੁਤ ਸਾਰੇ ਸਾਡੇ ਜੀਵਨ ਵਿੱਚ ਵੱਸ ਗਏ ਨੇ, ਔਰ ਅਸੀਂ ਉਹਨਾਂ ਮਹਾਨ ਸ਼ਹੀਦਾਂ ਤੋਂ, ਉਹਨਾਂ ਦੀ ਸ਼ਹਾਦਤ ਤੋਂ ਹੌਲੀ ਹੌਲੀ ਦੂਰ ਹੁੰਦੇ ਜਾ ਰਹੇ, ਗੁਰੂ ਦੇ ਸਿਧਾਂਤ ਤੋਂ, ਜਿਸ ਨੂੰ ਸਾਹਿਬਾਂ ਨੇ ਕਿਹਾ ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਕਮ ਤੇਰਾ ਹੈ ਭਾਣਾ, ਕਹੋ ਨਾਨਕ ਟਹਿ ਪਿਆ ਦੁਆਰੇ, ਰੱਖ ਲੇਵ ਮੁਗਦ ਅਜਾਣਾ। ਕੀ ਇਹ ਅਸੀਂ ਭਾਵਨਾ ਲੈ ਕੇ ਗੁਰੂ ਕੋਲ ਆਉਂਦੇ ਹਾਂ ਵੀ ਮੈਂ ਮੂਰਖ ਹਾਂ? ਇਹ ਭਾਵਨਾ ਲੈ ਕੇ ਗੁਰੂ ਕੋਲ ਆਉਂਦੇ ਹਾਂ ਵੀ ਮੈਂ ਮੂਰਖ ਹਾਂ? ਸਾਰੇ ਜਣੇ ਮਨਾਂ ਦੇ ਅੰਦਰ ਝਾਤ, ਇੱਕ ਵਾਰ ਸਾਰੇ ਆਖੋ ਸਤਨਾਮ, ਫਿਰ ਆਖੋ ਸਤਨਾਮ। ਕੀ ਅਸੀਂ ਇਹ ਭਾਵਨਾ ਬਣਾ ਕੇ ਆਉਂਦੇ ਹਾਂ ਵੀ ਮੈਂ ਮੂਰਖ ਹਾਂ, ਸਤਿਗੁਰੂ ਜੀ ਆਪ ਜੀ ਦੇ ਸਾਹਮਣੇ ਮੈਂ ਮੂਰਖ ਹਾਂ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ।
ਜਿਸ ਦਿਨ ਇਹ ਭਾਵਨਾ ਬਣਦੀ ਹੈ ਨਾ ਸਿੱਖੀ ਨੂੰ, ਉਸ ਦਿਨ ਕਮਾਇਆ ਜਾਣਾ ਸਿੱਖੀ ਨੂੰ, ਫਿਰ ਤਾਕਤ ਮਿਲਣੀ ਹੈ ਸਿੱਖੀ ਨੂੰ ਕਮਾਉਣ ਦੀ, ਤਾਕਤ ਫਿਰ ਮਿਲਣੀ ਹੈ ਜਦੋਂ ਸਤਿਗੁਰਾਂ ਦੇ ਸਨਮੁਖ ਹੋ ਕੇ ਇਹ ਗੱਲ ਕਹੀ ਵੀ ਸੱਚੇ ਪਾਤਸ਼ਾਹ ਮੈਂ ਮੂਰਖ ਹਾਂ। ਸੋ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੇਰਾ ਸਮਾਂ ਸਮਾਪਤ ਹੈ। ਸਤਿਗੁਰੂ ਜੀ ਮਿਹਰਾਮਤ ਕਰਨ ਮੇਰੇ ਸਮੇਤ ਸਾਨੂੰ ਸਾਰਿਆਂ ਨੂੰ ਦਰੋਂ ਕਰੋਂ ਸਿੱਖੀ ਸਿੱਧਕ ਭਰੋਸੇ ਦੀਆਂ ਦਾਤਾਂ ਗੁਰਮਤਿ ਦੀ ਸੋਝੀ ਚੜ੍ਹਦੀ ਕਲਾ ਵਾਲਾ ਜੀਵਨ ਹਜ਼ੂਰ ਸੱਚੇ ਪਾਤਸ਼ਾਹ ਜੀ ਬਖਸ਼ ਕੇ ਨਿਵਾਜਨ, ਪੌੜੀ ਪੜ ਕਰਕੇ ਆਪਾਂ ਸਮਾਪਤੀ ਕਰੀਏ ਜੀ। ਆਪੇ ਹਰ ਇੱਕ ਰੰਗ ਹੈ ਆਪੇ ਬਹੁਰੰਗੀ, ਆਪੇ ਬਹੁਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਕਿੱਥੋਂ ਅਬਜ ਕਹਿ ਰਹੇ ਕਹਿ ਮੈਂ ਸਮਾਵੇ, ਜੀ ਜਨ ਸਭ ਖਸਮ ਕਹਿ ਕੌਣ ਕੀਮਤ ਪਾਵੇ, ਕਹਿੰਦੇ ਹਨ ਸੁਣ ਨਿਤ ਸੇ ਭਗਤ ਸੁਹਾਗ, ਅਗੰਮ ਅਗੋਦਰ ਸਾਹਿਬ ਉਹ ਦੂਸਰ ਲਵੇ ਨਾ ਲਾਵੇ ਸੱਚ ਪੂਰੇ, ਗੁਰ ਉਪਦੇਸਿਆ ਨਾਨਕ ਸੁਣਾਵੇ ਸੱਚ ਪੂਰੇ, ਗੁਰ ਉਪਦੇਸਿਆ ਨਾਨਕ ਸੁਣਾਵੇ। ਕਿੱਥੋਂ ਅਬਜ ਕਹਿ ਰਹੇ ਕਹਿ ਮੈਂ ਸਮਾਵੇ, ਜੀ ਜਨ ਸਭ ਖਸਮ ਕਹਿ ਕੌਣ ਕੀਮਤ ਪਾਵੇ, ਕਹਿੰਦੇ ਹਨ ਸੁਣ ਸੇ ਭਗਤ ਸੁਹਾਵੇ, ਅਗਾਮ ਗੋਤਰ ਸਾਹਿਬ ਉਹ ਦੂਸਰ ਲਵੇ ਨਾ ਲਾਵੇ ਸੱਚ ਪੂਰੇ, ਗੁਰ ਉਪਦੇਸਿਆ ਨਾਨਕ ਸੁਣਾਵੇ ਸੱਚ ਪੂਰੇ, ਗੁਰ ਉਪਦੇਸਿਆ ਨਾਨਕ ਸੁਣਾਵੇ। ਸੋ ਇਤਨੀ ਹਾਜ਼ਰੀ ਪ੍ਰਵਾਨ ਕਰਨਾ ਜੀ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਨਾ ਚਿਤਾਰਦੇ, ਗੁਰੂ ਪਿਆਰ ਵਿੱਚ ਆ ਕਰਕੇ ਸਾਰਿਆਂ ਨੇ ਅਸੀਸ ਬਖਸ਼ਣੀ ਹੈ। ਸਤਿਗੁਰੂ ਜੀ ਆਪਣੀ ਸੇਵਾ ਮੇਰਾ ਭਰਿਆ ਸਿਰ 'ਤੇ ਹੱਥ ਰੱਖ ਕੇ ਆਪ ਲੈਂਦੇ ਰਹਿਣ, ਪ੍ਰਬੰਧਕ ਕਮੇਟੀ ਹਜ਼ੂਰ ਸੱਚੇ ਪਾਤਸ਼ਾਹ ਤਿੰਨਾਂ ਦਾ ਕੋਟਾਨ ਕੋਟ ਧੰਨਵਾਦ, ਸੰਗਤ ਦਾ ਧੰਨਵਾਦ, ਸਾਰੇ ਰਲ ਮਿਲ ਕੇ ਅਸੀਸ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।